ਅਸੀਂ ਸਿੱਖ ਮਸਲਬ ਸਾਂਝਾ ਮਲੇਰਕੋਟਲਾ ਤੋਂ ਹਾਜ਼ਰ ਹੋਏ ਹਾਂ ਅਨਾਜ ਦੀ ਸੇਵਾ ਲਈ। 33 ਟਨ ਅਸੀਂ ਅਨਾਜ ਕਣਕ ਲੈ ਕੇ 2 ਟਰੱਕਾਂ 'ਚ ਅੱਜ ਸ਼੍ਰੀ ਹਰਿਮੰਦਰ ਸਾਹਿਬ ਦੇ ਲੰਗਰ ਵਿਖੇ ਪਹੁੰਚੇ ਤਾਂ ਕਿ ਜਿਹੜੀ ਇੱਥੇ ਆਪਸੀ ਸਾਂਝ ਦੀ ਗੱਲ ਸਾਂਝੀਵਾਲਤਾ ਦੀ ਗੱਲ ਹੁੰਦੀ ਆ ਉਹਦੇ ਵਿੱਚ ਅਸੀਂ ਵੀ ਆਪਣਾ ਹਿੱਸਾ ਆਪਣਾ ਯੋਗਦਾਨ ਪਾ ਸਕੀਏ। ਮੈਸੇਜ 'ਚ ਇਹ ਦੇਣਾ ਚਾਹੁੰਦਾ ਵੀ ਜਿਵੇਂ ਗੁਰਬਾਣੀ ਨੇ ਕਿਹਾ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ ਏਕ ਨੂਰ ਸੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਸਾਰੇ ਜਿਹੜੇ ਬੰਦੇ ਇਨਸਾਨ ਨੇ ਉਹ ਇੱਕ ਰੱਬ ਦੇ ਬੰਦੇ ਨੇ ਅਤੇ ਸਾਡੀ ਮਨੁੱਖੀ ਬਰਾਦਰੀ ਇੱਕ ਹੈ ਅਤੇ ਸਾਨੂੰ ਇੱਕੋ ਇੱਕ ਹੀ ਰਹਿਣਾ ਚਾਹੀਦਾ ਪਿਆਰ ਨਾਲ ਤਾਂ ਹੀ ਸਾਡਾ ਸੱਚਾ ਮਾਲਕ ਸਾਡਾ ਸੱਚਾ ਰੱਬ ਸਾਡੇ ਤੋਂ ਖੁਸ਼ ਹੋਵੇ। ਇਹੀ ਮੈਸੇਜ ਲੈ ਕੇ ਅਸੀਂ ਆਏ ਦੇ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵਿਖੇ ਸਾਡੇ ਜੋ ਮੁਸਲਿਮ ਸਮਾਜ ਤੋਂ ਮਲੇਰਕੋਟਲੇ ਤੋਂ ਜੋ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਲੰਗਰ ਦੇ ਵਿੱਚ ਕਣਕ ਲੈ ਕੇ ਆਏ ਨੇ, ਸੋ ਮੈਂ ਇਹ ਸਮਝਦਾ ਇਹ ਗੁਰੂ ਰਾਮਦਾਸ ਜੀ ਦੇ ਘਰ ਦੇ ਵਿੱਚ ਕਣਕ ਨਹੀਂ ਲੈ ਕੇ ਆਏ, ਇੱਕ ਬਹੁਤ ਵੱਡਾ ਸੰਸਾਰ ਦੇ ਵਿੱਚ ਇੱਕ ਆਪਸੀ ਭਾਈਚਾਰੇ ਦਾ ਇੱਕ ਪੈਗਾਮ ਲੈ ਕੇ ਆਏ ਆ ਔਰ ਇਹ ਇੱਕ ਬਹੁਤ ਵੱਡਾ ਉਪਰਾਲਾ ਵਾ ਔਰ ਇਹ ਜਿਹੜੇ ਸਾਡੇ ਮੁਸਲਿਮ ਭਾਈਚਾਰੇ ਜਿਹੜੇ ਆਣ ਕੇ ਜਿਨ੍ਹਾਂ ਨੇ ਦੱਸਿਆ ਇਹ ਬਹੁਤ ਵੱਡਾ ਕੰਮ ਕਰ ਰਹੇ ਆ ਦੋਵਾਂ ਕੌਮਾਂ ਨੂੰ ਔਰ ਆਪਸੀ ਮਾਨਵਤਾ ਦਾ ਦੇ ਵਿੱਚ ਜਿਹੜਾ ਆਪਸੀ ਪਿਆਰ ਵੰਡਣਾ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਸਮੇਂ ਦੇ ਵਿੱਚ ਸਭ ਤੋਂ ਵੱਡੀ ਲੋੜ ਹੈ ਔਰ ਮੈਂ ਸਮਝਦਾ ਜਿਸ ਤਰ੍ਹਾਂ ਪੁਰਾਣੇ ਸਮਿਆਂ ਦੇ ਵਿੱਚ ਵੀ ਗੁਰੂ ਸਾਹਿਬਾਨ ਦੇ ਸਮੇਂ ਦੇ ਵਿੱਚ ਵੀ ਮੁਸਲਿਮ ਭਾਈਚਾਰੇ ਦਾ ਆਪਸੀ ਪਿਆਰ ਸੀਗਾ ਔਰ ਉਸੇ ਪਿਆਰ ਨੂੰ ਜਿਸ ਤਰ੍ਹਾਂ ਸਾਈ ਮੀਆਂ ਮੀਰ ਜੀ ਦਾ ਗਨੀ ਖਾਨ ਨਬੀ ਖਾਨ ਜੀ ਦਾ ਔਰ ਪੀਰ ਬੁੱਧੂ ਸ਼ਾਹ ਜੀ ਦਾ ਜਿਸ ਵੇਲੇ ਉਹ ਜਿਹੜਾ ਇਤਿਹਾਸ ਨੂੰ ਇਹ ਸਾਡੇ ਭਰਾਵਾਂ ਨੇ ਦੁਹਰਾਇਆ ਔਰ ਸੱਚਖੰਡ ਹਰਿਮੰਦਰ ਸਾਹਿਬ ਦੇ ਵਿੱਚ ਜੋ ਚਾਰ ਦਰਵਾਜ਼ੇ ਗੁਰੂ ਰਾਮਦਾਸ ਜੀ ਨੇ ਰੱਖੇ ਆ ਉਪਦੇਸ਼ ਚੌਵਰਨਾ ਕੋ ਸਾਂਝਾ ਸੱਚੇ ਪਾਤਸ਼ਾਹ ਜੀ ਨੇ ਕਿਹਾ ਇਹਦੀ ਜਿਹੜੀ ਪ੍ਰਤੱਖ ਇਹਨਾਂ ਨੇ ਮਿਸਾਲ ਕੀਤੀ ਆ ਆਏ ਹੋਏ ਮੁਸਲਿਮ ਭਾਈਚਾਰੇ ਦਾ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੈਨੇਜਰ ਸਾਹਿਬ ਵੱਲੋਂ ਸਮੁੱਚੇ ਮੈਂਬਰ ਸਾਹਿਬਾਂ ਵੱਲੋਂ ਪ੍ਰਧਾਨ ਜੀ ਵੱਲੋਂ ਅਸੀਂ ਇਹਨਾਂ ਨੂੰ ਜੀਓ ਆਇਆਂ ਆਖਦੇ ਹਾਂ ਇਹਨਾਂ ਦਾ ਸਵਾਗਤ ਕਰਦੇ ਹਾਂ ਔਰ ਇਸੇ ਤਰ੍ਹਾਂ ਹੀ ਇਹ ਜਿਹੜਾ ਕੰਮ ਹੈ ਇਹ ਲਗਾਤਾਰ ਮਾਨਵਤਾ ਦਾ ਆਪਸੀ ਪਿਆਰ ਦਾ ਵੰਡਣ ਦਾ ਹਮੇਸ਼ਾ ਹੀ ਇਹ ਜਾਰੀ ਰਹਿਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ